देखो जी, एक परदेसी जिहदियां बाहां वड्डियां होईयां, इस इंसान की जो हालत देखिए इस टाइम नरक वर्गे हालात जिंदगी बतीत कर रहा। जे बाजू कैसे कट गया बाबा, है गोरखपुर कट गया, जे सिर में क्या बना हुआ, जताएं बन गई बाबा कितनी बड़ी बड़ी, जे दाढ़ी में जताएं बन गई है, हुण किवें खांदा हो किवें पींदा हो। भाई है तू मेरा, ए धर्मेंद्र भाई इधर देखो, भाई क्या सरदार भाई है, ठीक है। कहां का रहने वाला है तू? मिठोरा, गांव का नाम मिठोरा है और जिला कौन सा है? महराजगंज, ठीक है। और पिताजी का नाम क्या है? हैं गोमल। वाहेगुरु जी का खालसा, वाहेगुरु जी की फतेह जी। आजो भाई, यह परदेसी है कोई, दोनों बाहां बड़ियां हुई हैं इहदियां, तो यह बाई हुणी रुक जा कुर्सी ना ना ना, पैर ही हाथ नहीं लगाते, हम लगाते तेरे पाँव को हाथ तो भाई। तो यह परदेसी है जिहड़ा, इहदियां दोनों बाहां कट्टियां हुई हैं जी। जे बाजू कैसे कट गया बाबा? हैं गोरखपुर कट गया। तुम कहाँ से आए हो बाबा? गोरखपुर से। तुम्हारा बीवी बच्चा है? बीवी बच्चा है? शादी हुआ है? शादी हुआ नहीं हुआ? तो परिवार है, भाई बहन, माँ बाप है? नाम क्या है तुम्हारा बाबा? ए बाबा, नाम क्या है तुम्हारा? धर्मेंद्र, ठीक है भाई। और पिताजी का नाम क्या है? गोमर। और गांव का नाम क्या है? गांव का है मिठोरा। क्या? मिठोरा। मिठोरा क्या? मिठोरा। मिठोरा जिला कौन सा है? जिला महाराजगंज। महाराजगंज, महाराजगंज है जिला, ठीक है। यूपी से है, ठीक है। इधर पंजाब में कैसे आए बाबा? शंकर बाबा, चाय पीने के लिए लेके आया शंकर। जे सिर में क्या बना हुआ, जताएं बन गई बाबा कितनी बड़ी बड़ी, जे दाढ़ी में जताएं बन गई हैं। देखो जी, एक परदेसी जिहदियां बाहां बड़ियां होईयां, ना तो वह मूँह धोण जोगा, ना मूँह ते हाथ लाउण जोगा, ना सिर बौण जोगा, ना सिर दे बालां नूं ठीक करन जोगा। कपड़े तन ते पाए आ, उह वी पंजाब दी धरती ते फिरदा, किसी ने पाते किसी दानी ने, जिउंदा फिरदा गुरुआं पीरां दी धरती ते आ, भुखा पंजाब दे विच किसी नूं सौण नहीं दिंदा कोई। पर इस इंसान की जे हालत देखिए इस टाइम नरक वर्गे हालात जिंदगी बतीत कर रहा। पता नहीं अपने तो दूर किदा इत्थे पहुंचिया, पता नहीं गोरखपुर तो महराजगंज जिला दसदा, पिंड दा नाम मिठोड़ा दसदा, अपना नाम धर्मिंदर दसदा, किवें किन्ना हालातों के विचों निकलता होया इत्थे पहुंचया है वीर। पर इत्थे धन्नवादी हाँ असी इन्हां वीरां दे। भाई जी तुहाडा की नाम? जरनैल सिंह। तुहाडा वीरे? परमिंदर। तुहाडा भाई जी? कौरा सिंह। कुलवंत सिंह जी। कुलवंत सिंह, तुसीं धूरकोट तो भाई? हाँ जी। चारे भाई धूरकोट पिंड आ, बाईआं दा डाले दे कोले मोगे जिले दे विच पैंदा पिंड धूरकोट, धूरकोट कलां, उत्थों भाई लैके आए आ। भाई थोनू किन्ने दिनां तों देखिआ इत्थे? ਅੱਜ ਹੀ ਦੇਖਿਆ ਜਾ। ਇਹ ਸੁਭਾ ਨਾ, ਮਤਲਬ ਮੈਂ ਇਧਰੋਂ ਆਇਆ ਸੀਗਾ ਜੀ, ਤੇ ਉਧਰੋਂ ਆਉਂਦਾ ਸੀਗਾ ਜੀ, ਤੇ ਮੈਂ ਇਹਨੂੰ ਦੇਖਿਆ, ਮਤਲਬ ਉੱਥੇ ਬੰਦੇ ਹੋਰ ਵੀ ਇਕੱਠੇ ਸੀਗੇ ਜੀ, ਤੇ ਮੈਂ ਕਿਹਾ ਵੀ ਇਹ ਕੀ ਗੱਲ ਆ। ਫਿਰ ਮੈਂ ਉਹ ਦੇਖਿਆ ਦੁਖਿਆ, ਫਿਰ ਮੈਂ ਕਿਹਾ ਯਾਰ ਵੀ ਆਪਾਂ ਧੜਨ ਤੇ, ਚਲੋ ਮੇਰੀ ਪਹਿਲਾਂ ਹੀ ਗੱਲ ਹੋਈ ਸੀ, ਮੈਂ CRP ਆ ਜੀ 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 ਜੀ, ਸਹੀ ਰਿਟਾਇਰ ਹੋਇਆ ਮੈਂ ਜੀ। ਮੈਂ ਫਿਰ ਇਹਨੂੰ ਤੁਹਾਨੂੰ ਵੀਡੀਓ ਪਾਈ ਜੀ, ਵੀਡੀਓ ਪਾਈ ਹਲੇ ਭਾਈ ਆ ਜਾ ਇੱਧਰ, ਆਪਣੇ ਬੰਦਿਆਂ ਨੂੰ ਵੀਡੀਓ ਪਾਈ, ਤੇ ਫਿਰ ਉਹ ਕਹਿੰਦੇ ਜੀ ਦੂਜਾ ਵੀ ਤੁਸੀਂ ਲਿਆ ਸਕਦੇ ਆ। ਮੈਂ ਕਿਹਾ ਅਸੀਂ ਲਿਆਵਾਂਗੇ ਇਹਨੂੰ ਫਿਰ ਜੀ ਜੀ ਜੀ। ਅੱਜ ਜਦੋਂ ਸਵੇਰੇ ਮੈਨੂੰ ਮੁੰਡੇ ਨੇ ਵੀਡੀਓ ਦਿਖਾਈ ਨਾ ਬਾਈ, ਹਾਂਜੀ, ਤੇ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਤੋਂ ਜਾ ਨਹੀਂ ਹੋਣਾ, ਬਾਈਆਂ ਨੂੰ ਕਿਹਾ ਛੱਡ ਜਾਣ ਇੱਥੇ, ਹੈ ਨਾ, ਕਿਉਂਕਿ ਬੰਦੇ ਦੀਆਂ ਦੋਨੇ ਬਾਹਾਂ ਹੈ ਨਹੀਂ ਬਾਈ, ਹੈ ਨਾ, ਇਸ ਤੋਂ ਵੱਡੀ ਤਕਲੀਫ ਹੋਰ ਕੀ ਹੋਊ ਬਾਈ, ਹੈ ਨਾ, ਕਿਉਂਕਿ ਘਰੇ ਹੋਵੇ ਤਾਂ ਬੰਦਾ ਕੋਈ ਧੀ ਪੁੱਤ ਖਵਾ ਦਿੰਦਾ, ਹੈ ਨਾ, ਹੁਣ ਕਿਵੇਂ ਖਾਂਦਾ ਹੋਊ, ਕਿਵੇਂ
ਪਿੰਦਾ ਹੋਊ ਮੈਂ ਕਹਿੰਦਾ ਵੀ ਬਸ ਇੱਥੇ ਰੱਖ ਕੇ ਇਹ ਚਾਹ ਪਾਈ ਹੈ ਜੀ ਇਹਨੇ ਚਾਹ ਇਦਾਂ ਰੱਖ ਕੇ ਪੀਤੀ ਹੈ ਅੱਛਾ ਜੀ ਹੁਣ ਚਾਹ ਪਾਈ ਉੱਥੇ ਵੀ ਇਹਨੇ ਫਿਰ ਉਲਟੀ ਕਰਤੀ ਫਿਰ ਮੈਂ ਨਹੀਂ ਪੀਤਾ ਦੁਬਾਰਾ ਫੇਰ ਚਾਹ ਪੀ ਲਈ ਹੁਣ ਪੀ ਲਈ ਹੁਣੇ ਪੀ ਆਈ ਧਰਮਿੰਦਰ ਭਾਈ ਇਹ ਧਰਮਿੰਦਰ ਭਾਈ ਕੈਸੇ ਹੋ ਖੁਸ਼ ਹੋ ਅਰੇ ਹੱਸ ਕੇ ਦਿਖਾ ਥੋੜਾ ਯਾਰ ਅਰੇ ਹੱਸ ਲੈ ਇਧਰ ਦੇਖੋ ਹੱਸ ਇਧਰ ਦੇਖੋ ਇਧਰ ਠੀਕ ਹੈ ਖੁਸ਼ ਰਹਿਣੇ ਕਾ ਕੋਈ ਬਾਤ ਨਹੀਂ ਹਮ ਤੁਹਾਰੇ ਭਾਈ ਹੈ ਭਾਈ ਭਾਈ ਹੈ ਤੂੰ ਮੇਰਾ ਇਹ ਧਰਮਿੰਦਰ ਭਾਈ ਇਧਰ ਦੇਖੋ ਭਾਈ ਕਿਆ ਹੈ ਸਰਦਾਰ ਭਾਈ ਹੈ ਠੀਕ ਹੈ ਹਾਂ ਇਹਨੂੰ ਕਿਸੇ ਨੇ ਭਾਈ ਇੰਨੀ ਨੇੜਿਓਂ ਤਾਂ ਖੜ ਕੇ ਹੱਥ ਹੀ ਨਹੀਂ ਲਾਇਆ ਹੋਣਾ ਪਤਾ ਨਹੀਂ ਕਿੰਨੇ ਸਮੇਂ ਤੋਂ ਵਿਚਾਰੇ ਕਿਸੇ ਨੇ ਟੱਚ ਵੀ ਨਹੀਂ ਆਪਣੇ ਆਪ ਨੂੰ ਕੌਣ ਟੱਚ ਕਰਨ ਦਿੰਦਾ ਇਹੋ ਜਿਹੇ ਬੰਦੇ ਨੂੰ ਵਿਚਾਰੇ ਨੂੰ ਅੱਜ ਉਹ ਮੇਤੋਂ ਵੀ ਹੁਣ ਪਰੇ ਨੂੰ ਭੱਜੀ ਜਾ ਰਿਹਾ ਮੋਢੇ ਤੇ ਹੱਥ ਰੱਖ ਕੇ ਛੜਾ ਰਿਹਾ ਆਪਦੇ ਜਾਣੀ ਮਤਲਬ ਉਹ ਇਨਸਾਨ ਦੀ ਸੰਗਤ ਤੋਂ ਹੀ ਦੂਰ ਭੱਜ ਰਿਹਾ ਇਸ ਟਾਈਮ ਕਿਉਂਕਿ ਇਹਨਾਂ ਲੋਕਾਂ ਦੀ ਜ਼ਿੰਦਗੀ ਨੂੰ ਅਸੀਂ ਕੀੜਾ ਮਕੌੜਾ ਸਮਝਦੇ ਹਾਂ ਇਹਨਾਂ ਲੋਕਾਂ ਦੀ ਹੋਂਦ ਨੂੰ ਅਸੀਂ ਨਾ ਹੋਇਆਂ ਦੇ ਬਰਾਬਰ ਸਮਝਦੇ ਹਾਂ ਪਰ ਇਹ ਸਾਡੇ ਵਰਗੇ ਨੇ ਯਾਰ ਬਾਈ ਦੁੱਖ ਸੁੱਖ ਕਿਹਦੀ ਜ਼ਿੰਦਗੀ 'ਚ ਹੁੰਦਾ ਬਾਹਾਂ ਹੱਥ ਕਿਸੇ ਦੇ ਵੀ ਕੱਟੇ ਜਾ ਸਕਦੇ ਆ ਮੈਨੂੰ ਯਾਦ ਆ ਅਸੀਂ ਛੋਟੇ ਛੋਟੇ ਸੀ ਮੇਰੇ ਮਾਮਾ ਜੀ ਦੀ ਹੱਥ ਦੇ ਵਿੱਚ ਮਸ਼ੀਨ 'ਚ ਪੱਠੇ ਵਾਲੀ 'ਚ ਬਾਂਹ ਆ ਗਈ ਸੀ ਉਹਦਾ ਹੱਥ ਕੱਟਿਆ ਗਿਆ ਸੀ ਅਤੇ ਉਹ ਅੱਜ ਵੀ ਸੀਨ ਉਵੇਂ ਯਾਦ ਆਉਂਦਾ ਅਤੇ ਇਹਦੀਆਂ ਵਿਚਾਰੇ ਦੀਆਂ ਦੋਨੇ ਬਾਹਾਂ ਵੱਢੀਆਂ ਹੋਈਆਂ ਪਤਾ ਨਹੀਂ ਕਿਵੇਂ ਵੱਢੀਆਂ ਗਈਆਂ ਹੋਣੀਆਂ ਕਿਹੜੇ ਹਾਲਾਤਾਂ 'ਚ ਵੱਢੀਆਂ ਗਈਆਂ ਹੋਣੀਆਂ ਪਰ ਅੱਜ ਇਹਦੇ ਹਾਲਾਤ ਤੁਸੀਂ ਦੇਖੋ ਦਾੜੀ ਦੇ ਵਿੱਚ ਦੇਖੋ ਕਿਵੇਂ ਜਟਾਵਾਂ ਦੇ ਗੁੱਛੇ ਬਣੇ ਪਏ ਨੇ ਆਹ ਸਿਰ ਦੇ ਵਿੱਚ ਦੇਖੋ ਜਟਾਵਾਂ ਦੇ ਕਿਵੇਂ ਗੁੱਛੇ ਬਣੇ ਪਏ ਨੇ ਕੱਪੜੇ ਆਹੀ ਪਾਏ ਸੀ ਭਾਈ ਤੁਹਾਨੂੰ ਮਿਲੇ ਧਰਮਿੰਦਰ ਭਾਈ ਇਹ ਧਰਮਿੰਦਰ ਭਾਈ ਬਾਜੂ ਕੈਸੇ ਕੱਟ ਗਿਆ ਥਾ ਲਾਈਟ ਸੀ ਕਰੰਟ ਲੱਗ ਗਿਆ ਥਾ ਗੋਰਖਪੁਰ ਕਰੰਟ ਲੱਗ ਗਿਆ ਥਾ ਕਿਆ ਕੰਮ ਕਰਤੇ ਥੇ ਹੈਂ ਕਬਾੜ ਕਾ ਕੰਮ ਕਰਦੇ ਠੀਕ ਹੈ ਠੀਕ ਹੈ ਤੇ ਤੁਹਾਰੇ ਭਾਈ ਬਹਿਨ ਹੈ ਵਾ ਗਾਂਵ ਮੇ ਸਭ ਹੈ ਤੂੰ ਘਰ ਪੇ ਕਿਉਂ ਨਹੀਂ ਰਹਤੇ ਤੂੰ ਇਸੀ ਕੀ ਵਜ੍ਹਾ ਸੇ ਕੁਛ ਕੰਮ ਨਹੀਂ ਹੋਤਾ ਜਦੋਂ ਇਸ ਬਾਜੂ ਕੋ ਐਸੇ ਬਾਜੂ ਲਗਵਾ ਦੇਂਗੇ ਹੱਥ ਲੱਗ ਜਾਏਗਾ ਉਸਸੇ ਤੁਮ ਕੰਮ ਕਰਨੇ ਲੱਗ ਜਾਓਗੇ ਹੱਥ ਲਗਵਾ ਦੇ ਤੇਰੇ ਕੋ ਹੱਥ ਚਾਹੀਏ ਹੱਥ ਲੱਗ ਜਾਏਗਾ ਐਸੇ ਵੋ ਹੱਥ ਸੇ ਨਾ ਪੂਰਾ ਤੁਮ ਕੰਮ ਕਰ ਪਾਓਗੇ ਐਸੇ ਸਾਰਾ ਚਾਏ ਪੀ ਸਕੋਗੇ ਇਹਦੇ ਲਈ ਤਾਂ ਜੀ ਮਤਲਬ ਖਾਣਾ ਖਾਣਾ ਕਿੱਡਾ ਵੱਡਾ ਚੈਲੰਜ ਹੋਊਗਾ ਕਿਵੇਂ ਰੱਖ ਕੇ ਪੀ ਲੈਂਦਾ ਹੈ ਨਾ ਚਾਹ ਤਾਂ ਬਾਈ ਉਹਨੇ ਕਹਿੰਦੇ ਵੀ ਆ ਬਾਹ ਦੇ ਉੱਤੇ ਰੱਖ ਕੇ ਇਦਾਂ ਚਾਹ ਪੀਂਦਾ ਉਹ ਵੀ ਗਰਮ ਗਲਾਸ ਚਾਹ ਦਾ ਕਿੱਦਾਂ ਪੀਂਦਾ ਹੋਊ ਨਾ ਠੰਡੀ ਹੋਣ ਤੋਂ ਬਾਅਦ ਹੀ ਟੱਚ ਕਰ ਪਾਉਂਦਾ ਹੋਊ ਕਿਉਂਕਿ ਆ ਕਿੰਨਾ ਸੌਫਟ ਹੁੰਦਾ ਸਾਡਾ ਮਾਸ ਜਿਹੜਾ ਚਾਹ ਇਹਦੇ ਨਾ ਪਹਿਲੋਂ ਕੱਪੜਾ ਤਾਂ ਚੜਾਇਆ ਇਹੋ ਚਾਹ ਫੜਾਈ ਇਹਨੇ ਕੱਪੜਾ ਦਾ ਪਹਿਲੋਂ ਡਾਊਨ ਕੀਤਾ ਥੱਲੇ ਕੀਤਾ ਫਿਰ ਕੱਪੜੇ ਦੇ ਉੱਪਰ ਰੱਖਿਆ ਗਲਾਸ ਇਹਨੇ ਪੀਤਾ ਫਿਰ ਉਹ ਤਾਂ ਪਤਾ ਵੀ ਗਰਮ ਲੱਗੂਗਾ ਜੀ ਜੀ ਮੈਨੂੰ ਲੱਗਦਾ ਦਿਮਾਗ ਇਹਨਾਂ ਦੇ ਸੋਚੀ ਦਿਮਾਗ ਤਾਂ ਪੂਰਾ ਹੀ ਸਹੀ ਹੈ ਜੀ ਹੈਨਾ ਤੇ ਰੋਟੀ ਖਾਂਦਾ ਹੋਊਗਾ ਕਿਵੇਂ ਖਾਂਦਾ ਹੋਊ ਆਪਾਂ ਤਾਂ ਇਮੇਜਿਨ ਵੀ ਨਹੀਂ ਕਰ ਸਕਦੇ ਬਾਈ ਜੀ ਆਪਣੀਆਂ 2 ਮਿੰਟ ਬੰਦਾ ਕੋਈ ਪਿੱਛੇ ਬਾਹਾਂ ਬੰਨ ਦੇਵੇ ਤੇ ਮੈਂ ਕਹਿੰਦਾ ਵੀ ਆਪਾਂ ਮਾਰਨ ਤੱਕਰ ਜਾਵਾਂਗੇ ਉਹਨੂੰ ਤੇ ਉਹਦੀਆਂ ਸਦਾ ਲਈ ਹੋਈ ਵੱਢੀਆਂ ਗਈਆਂ ਤੇ ਫਿਰ ਨਾ ਆਪਣਾ ਕੋਈ ਨਾਲ ਆ ਨਾ ਸਿਰ ਤੇ ਛੱਤ ਆ ਨੀਲੀ ਛਤਰੀ ਵਾਲੇ ਦੇ ਥੱਲੇ ਤੁਰਿਆ ਫਿਰਦਾ ਬੰਦਾ ਤੇ ਇਸ ਤਰ੍ਹਾਂ ਦੇ ਮੈਂਬਰਾਂ ਦਾ ਤੁਹਾਡੇ ਆਸ ਪਾਸ ਰਹਿੰਦੇ ਜਿਹੜੇ ਲੋਕ ਉਹਨਾਂ ਦਾ ਭਰਾਵੋ ਖਿਆਲ ਰੱਖਿਆ ਕਰੋ ਹੁਣ ਆਹ ਵੀਰਾਂ ਨੇ ਕਿੱਡਾ ਵਧੀਆ ਉਪਰਾਲਾ ਕੀਤਾ ਆਪਣੇ ਪਿੰਡ ਦੇ ਵਿੱਚ ਸਿੱਧਾ ਇਹਨਾਂ ਦੇ ਪਿੰਡ 'ਚ ਥੋੜ੍ਹੀ ਆ ਕੇ ਡਿੱਗਿਆ ਹੋਊ ਕਿਤੋਂ ਤਾਂ ਆਇਆ ਹੀ ਹੋਊ ਇਹ ਤਾਂ ਗੱਡੀ ਵਾਲੇ ਨੂੰ ਕਿਤੇ ਮਤਲਬ ਦੱਸਦੇ ਸੀ ਮੈਨੂੰ ਸਵੇਰੋਂ ਵੀ ਗੱਡੀ ਵਾਲੇ ਨੂੰ ਲਾ ਕੇ ਗਏ ਆ ਉੱਥੇ ਅੱਛਾ ਚੜ ਗਿਆ ਹੋਣਾ ਕਿਤੇ ਨਹੀਂ ਵੱਡਾ ਹਾਈਵੇ ਆ ਤੁਹਾਡਾ ਹੈਨਾ ਹਾਈਵੇ ਆ ਕਿਤੇ ਗੱਡੀ ਤੇ ਚੜ ਗਿਆ ਹੋਣਾ ਉੱਥੋਂ ਹੱਥ ਦਿੱਤਾ ਹੋਣਾ ਜਾਂ ਇਹਨੇ ਕਿਵੇਂ ਨਾ ਕਿਵੇਂ ਹੈਨਾ ਤੇ ਉਹ ਉੱਥੇ ਫਿਰ ਇਹਨੂੰ ਲਾ ਗਏ ਟਰੱਕ ਵਾਲਾ ਕੋਈ ਹੈਨਾ ਕਾਲਾ ਨਹੀਂ ਐਂ ਨਹੀਂ ਮੈਨੂੰ ਪਤਾ ਟਰੱਕ ਸੀ ਜਾਂ ਗੱਡੀ ਸੀ ਛੋਟੀ ਸੀ ਮਤਲਬ ਕਿਹੜੀ ਗੱਡੀ ਸੀਗੀ ਇਹਨਾਂ ਨੇ ਮੈਨੂੰ ਪਤਾ ਮੈਂ ਦੱਸਿਆ ਸੀ ਮਤਲਬ ਪਰ ਸਾਡਾ ਫਰਜ਼ ਆ ਇਨਸਾਨ ਹੋਣ ਦੇ ਨਾਤੇ ਅਸੀਂ ਇਨਸਾਨੀਅਤ ਦਾ ਫਰਜ਼ ਨਿਭਾਈਏ ਜੇ ਕਿਤੇ ਵੀ ਇਸ ਤਰ੍ਹਾਂ ਦਾ ਕੋਈ ਲੋੜਵੰਦ ਮਿਲਦਾ ਜਿਹੜਾ ਅਪਾਹਜ ਇਸ ਲੈਵਲ ਤੱਕਰ ਵੀ ਆਪਣੀ ਕਿਰਿਆ ਵੀ ਨਹੀਂ ਸੋਧ ਸਕਦਾ ਉਹਦਾ ਸਾਥ ਦੇਗੀ ਬਹੁਤ ਧੰਨਵਾਦ ਬਾਈ ਤੁਹਾਡਾ ਜਿਹੜਾ ਇਹਨੇ ਐਡਰੈਸ ਬੋਲਿਆ ਵਾ ਅਤੇ ਉਹਦੇ 'ਤੇ ਵੀ ਤੁਸੀਂ ਗੌਰ ਕਰਿਓ ਜੇ ਕੋਈ ਉੱਥੋਂ ਦਾ ਹੈ ਵੀਰ ਧਰਮਿੰਦਰ ਇੱਧਰ ਆਓ ਬੇਟਾ ਅੱਗੇ ਆਓ ਬਾਈ ਕਹਾਂ ਕਾ ਰਹਿਣੇ ਵਾਲਾ ਹੈ ਤੂੰ ਮਿਠੋਰਾ ਗਾਂਵ ਕਾ ਨਾਮ ਮਿਠੋਰਾ ਹੈ ਔਰ ਜ਼ਿਲ੍ਹਾ ਕੌਣ ਸਾ ਹੈ ਮਹਾਰਾਜਗੰਜ ਠੀਕ ਹੈ ਪਿਤਾ ਜੀ ਕਾ ਨਾਮ ਕਿਆ ਹੈ ਗੋਮਲ ਔਰ ਭਾਈ ਕਾ ਨਾਮ ਬਿਰਜੂ ਔਰ ਮਾਂ ਕਾ ਨਾਮ ਮਾਂ ਨਹੀਂ ਹੈ
ठीक है। और भाई है कोई भाई? कितने भाई हो? दीजिए भाई। दूसरे का नाम क्या है? बिरजू है। एक का बिरजू है, दूसरा है धर्मेंद्र, और तीसरा नहीं है, दो ही है। ठीक है, मुंह पर कर लो। तो जरूर इस वीर वास्ते एड्रेस नो लभण वास्ते साडा साथ दियो, कोशिश करियो, वीडियो नु शेयर करियो। वाहेगुरु जी का खालसा, वाहेगुरु जी का।